हाँ जी, अस्सलाम वालेकुम। बिस्मिल्लाह रहमान रहीम। अज असी अगे वाला सबक पढ़ांगे। पिछली वीडियो च असी पहली वीडियो च तीन तक पढ़िया वे, पहले चैप्टर के पहले पेज तो लैके तीन तक। दूसरी वीडियो च असी चौथा पेज पढ़िया क्योंकि वड्डा सी, ते इस वीडियो च असी हुण पढ़ांगे पंजवां पेज। ठीक है, तो अगू देखने किन्ने असी कर सकने हैं। ठीक है, क्योंकि ज़्यादा लंबी वीडियो नहीं बनानी, नैक्सट वीडियो बाकी लैसन आ जाएंगे। ठीक है, शुरू करने हैं अपना लैसन। हाँ जी, सब तो पहले आ जाता वे पहले लैसन का पंजवां पेज पहला सवाल। ला कोर्सिया दी एक्सेलरेशने फैसिलिटा इंग्रेसो डेल वीकोली इन ऑटोस्ट्राडा सुस्ट्राडा एस्ट्रोर्बाने प्रिंसिपाले। ठीक है, कहता है कोर्सिया दी एक्सेलरेशने फैसिलिटा। ठीक है, जी एक्सेलरेशने वाली रोड है जी सानू इंग्रेसो दल वीकोलो ऑटोस्ट्राडा जी गड्डी ऑटोस्ट्राडा उत्ते चाड़ती है सुस्ट्राडा एस्ट्रोर्बाने प्रिंसिपाले। ठीक है, प्रिंसिपाले मतलब जी छोटे रोड तो एक्स्ट्राबाने प्रिंसिपाले छोटे रोड तो जी वे रोड से चाड़ती है उन्होंने कहते हैं उस रोड में कहते हैं अचेलरा सियोने। ठीक है, अचेलरा सियोने मतलब कि स्पीड न उत्ते जेड़ा गड्डी लैके जाती है, मतलब कि वह मान लो तुम तंजन सियाल से हो या किसी होर रोड से छोटे हो तो ऑटो स्टार्ट तुम चढ़न लगे हो और जी रोड तुम टिकट काट के या कुछ भी तुम ऑटो स्टार्ट से चढ़न लगे हो और रोड इस्तेमाल करते हो जी फेर के तुम सीधा रोड से कर दी है वह नाम है अचेलरा सियोने। ठीक है, अचेलरा सियोने कहें तो वो उत्ते स्पीड न चढ़ना हों। ठीक है, यह पे तुम दसदा वे कहें कि कोर्सिया की अचेलरा सियोने फैसिलिटा। ठीक है, थोड़ा जहा जड़ा ना अचेलरा सियोने इंग्रेसो दल वीकोलो ऑटोस्ट्राडा जी एक कोर्सिया बनी हो सकती है वो फैसिलिटा मतलब आसानी नाल। ठीक है, आसानी नाल तुसी ओदे ते वो तुहानू ऑटोस्ट्राडे ते लैके जा सकती है छोटे रोडां तो। ठीक है, स्ट्राडा एस्ट्रोर्बाने प्रिंसिपाले मतलब छोटे रोडां तो तुहानू ऑटोस्ट्राडे वाले रोड ते आसानी नाल लैके जा सकती है। ठीक है, स्पीड नाल। उस तो बाद थले आ जाइए तो थले वाला जरा वे वह कहता वे ला कोर्सिया दी एक्सेलरेशने सर्वे एदी एंतरारे कोरेतामेंतो इन ऑटोस्ट्राडा। कहते हैं कि कोर्सिया दी एक्सेलरेशने जी रोड है एक्सेलरेशने वाली सर्वे एदी एंतरारे कोरेतामेंतो इन ऑटोस्ट्राडा तुसी जी सही तरीके ऑटोस्ट्राडे दे विच दाखल हो सकते हो, तुहानू दाखल कर दी है सही तरीके ऑटोस्ट्राडे दे विच। ठीक है, उस तो बाद थले वाला जरा वे वह आज कहते हैं कि ला कोर्सिया दी एक्सेलरेशने वेनी उतिलिजाता पेर ऑमेंतारे ला वेलोचिता। ठीक है, ला कोर्सिया जी लैन है एक्सेलरेशने स्पीड वाली वेनी उतिलिजाता पेर ऑमेंतारे ला वेलोचिता वो तो अपनी स्पीड ज्यादा करके जरा ना जाना है। ठीक है, सही है, ऑमेंतारे वधा के स्पीड न तो जरा ना वो जाना है, वो तो दस दिए कि तुसी इस जगह पर अपनी स्पीड वधानी है। ठीक है, तो उस बाद थले वाला जरा वे कहता वे ला कोर्सिया दी एक्सेलरेशने सर्वे पेर रीएंतरारे सुलह करी जाता दैला ऑटोस्ट्राडा दोपो के सी उशीत द उन एरिया दी सर्विस। कहते पे कि तुसी अगर एक एरिए दे विच किसी सर्विस ते तुसी निकले हो बाहर बाहर निकल के फिर तुसी दोबारा ऑटोस्ट्राडे दे विच दाखल होना में उहदे वास्ते दोबारा दाखल होने कहिंदे ने रीएंतरारे। ठीक है, अचेलरा सियोने मतलब कि तुसी बाहर निकले हो मान लो तुसी ऑटो ग्रिल ते निकले हो। ठीक है, ऑटो ग्रिल ते तुसी निकल के किसी छोटे जे सर्विस एरिए ते अपने खाना पीना सारा कुछ काढ़ के दोबारा तुसी जैसे फिर अपना सफर शुरू करना में ते वह तुसी उस लाइन में फिर इस्तेमाल करो दे और जी तुम दोबारा ऑटो स्टार्ट से खड़े दी उन्होंने कहते हैं अचेलरा सियोने। ठीक है, कहता पे कि तुसी निकल के बाहर दोबारा रीएंतरारे करी जाता सो ऑटोस्ट्राडा दोपो के सी उशीता दा उन एरिया दी सर्विस कि तुसी अपना एरिया सर्विस इस्तेमाल करके दोबारा ऑटो स्टार्ट के जिस टाइम दाखिल होना में तुसी सर्वे वाली
ਕੁਰਸੀਆ ਅੱਛੇ ਤਰ੍ਹਾਂ ਸੀ ਉਹਨੇ ਇਸਤੇਮਾਲ ਕਰਨੀ ਹੈ। ਠੀਕ ਹੈ, ਦੁਬਾਰਾ ਤੁਹਾਨੂੰ ਉਹੀ ਲਾਈਨ ਹੈ ਜਿਹੜੀ ਉਹੀ ਤੁਹਾਨੂੰ ਆਟੋ ਸਟਾਰਟ ਦੇ ਵਿੱਚ ਖੜੇ ਦੀ ਸਹੀ ਹੈ। ਅਤੇ ਚੱਲਦੇ ਹਾਂ ਅੱਗੇ ਵਾਲਾ, ਪੰਜਵਾਂ ਪੜ੍ਹ ਲਿਆ, ਛੇਵੇਂ 'ਤੇ ਚੱਲਦੇ ਹਾਂ ਹੁਣ। ਹਾਂਜੀ, ਅਸੀਂ ਆ ਗਏ ਛੇਵੇਂ ਪੇਜ 'ਤੇ, ਅਤੇ ਛੇਵਾਂ ਪੇਜ ਜਿਹੜਾ ਉਹ ਤੁਹਾਨੂੰ ਦੱਸਦਾ ਵੇ ਲਾ ਕੁਰਸੀਆ ਦੀ ਦੇ ਚੱਲ ਰਸਿਓਨ ਫਚ ਲੀਤਾ ਉਸ਼ੀਤਾ ਦੀ ਵੀਕਲੋ ਦਲ ਔਤਸਤਰਾਦਾ। ਅੱਛਾ, ਅਚਿਲ ਰਸਿਓਨ ਹੁੰਦਾ ਸਪੀਡ ਵਧਾਉਣਾ, ਦੀ ਚੱਲ ਰਸਿਓਨ ਹੋ ਗਿਆ ਘੱਟ ਕਰਨਾ। ਠੀਕ ਹੈ, ਇਹ ਹਮੇਸ਼ਾ ਯਾਦ ਰੱਖਿਓ, ਲਿਹਾਜ਼ਾ ਤੁਸੀਂ ਕੋਸ਼ਿਸ਼ ਕਰੋ ਕਾਪੀ ਪੈਨਸਲ ਲੈ ਕੇ ਨਾਲ ਨਾਲ ਲਿਖ ਦੇ ਜੋ ਜਿਹੜੇ ਲਫ਼ਜ਼ ਤੁਹਾਨੂੰ ਥੋੜ੍ਹੇ ਜਿਹੇ ਫਰਕ ਵਾਲੇ ਲੱਗਦੇ ਨੇ ਤਾਂ ਕਿ ਤੁਹਾਡੇ ਵਾਸਤੇ ਆਸਾਨੀ ਹੋ ਜਾਵੇ। ਅੱਛਾ, ਇੱਥੇ ਕਹਿੰਦਾ ਵੀ ਸਪੀਡ ਘਟਾਉਣ ਵਾਲਾ, ਪਿਛਲੇ 'ਚ ਇਹਨੇ ਆਖਿਆ ਸਪੀਡ ਵਧਾਉਣ ਵਾਲੇ ਦੀ ਗੱਲ ਕੀਤੀ ਹੈ, ਇੱਥੇ ਇਹਨੇ ਘਟਾਉਣ ਵਾਲੇ ਦੀ ਗੱਲ ਕਰ ਖੜੀ ਹੈ। ਠੀਕ ਹੈ, ਲਾ ਕੋਰਸੀਆ ਦੀ ਚੱਲ ਰਸਿਓਨ ਫਚ ਲੀਤਾ ਉਸ਼ੀਤਾ ਦੀ ਵੀਕਲੋ ਦੈਲ ਔਤੋਸਤਰਾਦਾ। ਠੀਕ ਹੈ, ਵੀਕਲੋ ਦੈਲ ਔਤੋਸਤਰਾਦਾ ਮਤਲਬ ਕਿ ਆਟੋ ਸਟਾਰਟੇ ਤੋਂ ਕਹਿੰਦਾ ਕਿ ਤੁਸੀਂ ਆਪਣੀ ਸਪੀਡ ਘਟਾਉਣੀ ਹੈ ਰਾਮ ਸਕੂਨ ਨਾਲ ਉਸ਼ੀਤਾ ਦਲ ਔਤੋਸਤਰਾਦਾ ਗੱਡੀ ਨੂੰ ਤੁਸੀਂ ਜਿਹੜਾ ਨਾ ਵੀਕਲੋ ਦਲ ਔਤੋਸਤਰਾਦਾ ਤੁਸੀਂ ਗੱਡੀ ਨੂੰ ਆਟੋ ਸਟਾਰਟੇ 'ਚੋਂ ਰਾਮ ਸਕੂਨ ਨਾਲ ਕੱਢਣਾ ਵਾ। ਠੀਕ ਹੈ, ਉਸ ਲੈਣ ਵਿੱਚੋਂ ਸਪੀਡ ਘੱਟ ਕਰਕੇ ਆਰਾਮ ਸਕੂਨ ਨਾਲ ਤੁਸੀਂ ਆਟੋ ਸਟਾਰਟੇ 'ਚੋਂ ਗੱਡੀ ਨੂੰ ਕੱਢਣਾ ਵੇ। ਠੀਕ ਹੈ, ਫਚ ਲਿੱਤਾ ਆਰਾਮ ਸਕੂਨ ਨਾਲ ਦੀ ਚੱਲ ਰਸੇ ਉਹਨੇ ਘੱਟ ਕਰਕੇ ਉਸ਼ੀਤਾ ਬਾਹਰ ਨਿਕਲਣੇ ਨੂੰ ਕਹਿੰਦੇ ਨੇ ਦਿਲ ਵੀਕਲੋ ਗੱਡੀ ਨੂੰ ਦਿਲ ਆਟੋ ਸਟਾਰਟਾ ਆਟੋ ਸਟਾਰਟੇ ਵਿੱਚੋਂ। ਠੀਕ ਹੈ, ਉਸ ਤੋਂ ਬਾਅਦ ਅੱਗੇ ਆ ਜਾਈਏ ਥੱਲੇ ਵਾਲਾ ਜਿਹੜਾ ਵੀ ਉਹ ਕਹਿੰਦਾ ਵੀ ਪਿਆ ਲਾ ਕੁਰਸੀਆ ਦੀ ਚੱਲ ਰਸੇ ਉਹਨੇ। ਠੀਕ ਹੈ, ਜਿਹੜੀ ਕੁਰਸੀਆ ਬਣੀ ਹੈ ਦੀ ਚੱਲ ਰਸੇ ਉਹਨੇ ਘੱਟ ਸਪੀਡ ਕਰਨ ਵਾਲੀ ਸਿਰ ਵੇ ਪਿਰ ਉਸ਼ੀਰੇ ਚਾਹੀਦਾ ਵੇ ਬਾਹਰ ਨਿਕਲਣ ਲੱਗਿਆ ਕੁਰੇਤਾ ਮੈਨ ਤੋਂ ਸਹੀ ਤਰੀਕੇ ਨਾਲ ਦਾ ਊਨ ਇਸ ਤਰ੍ਹਾਂ ਦਾ ਐਕਟਰ ਬਾਣੇ ਪ੍ਰਿੰਚ ਹੀ ਪਾ ਲਏ। ਠੀਕ ਹੈ, ਤੁਸੀਂ ਅਗਰ ਕੁਰਸੀਆ ਦੀ ਚੱਲ ਰਸੇ ਉਹਨੇ ਸਿਰ ਵੇ ਪਿਰ ਉਸ਼ੀਰੇ ਕੁਰੇਤਾ ਮੈਨ ਤੋਂ ਉਹਨਾਂ ਸਰਾ ਦਾ ਐਕਟਰ ਬਾਣੇ ਪ੍ਰਿੰਚ ਹੀ ਪਾ ਲਏ। ਅੱਛਾ, ਤੁਸੀਂ ਐਕਸਰ ਉਰਬਾਨੇ ਪ੍ਰਿੰਸੀਪਲ ਜਿਵੇਂ ਤੰਜਨ ਸਿਆਲ ਹੋ ਗਿਆ ਉਹਦੀ ਗੱਲ ਹੁਣ ਪਿਆ ਕਰਦਾ ਵੇ, ਕਹਿੰਦੇ ਤੁਸੀਂ ਐਕਸਰ ਉਰਬਾਨੇ ਜਿਹੜਾ ਸ਼ਹਿਰ ਤੋਂ ਬਾਹਰ ਰੋਡ ਬਣੇ ਆਵੇ ਉਹਦੇ ਵਿੱਚੋਂ ਅਗਰ ਤੁਸੀਂ ਉਹਨੂੰ ਬਾਹਰ ਉਹਨੂੰ ਛੱਡਦੇ ਹੋ ਉਹਦੇ 'ਚੋਂ ਬਾਹਰ ਨਿਕਲਦੇ ਹੋ ਤੁਸੀਂ ਸਹੀ ਤਰੀਕੇ ਨਾਲ ਦੀ ਚੱਲ ਰਸੇ ਉਹਨੇ ਸਪੀਡ ਨੂੰ ਘੱਟ ਕਰਕੇ ਅਤੇ ਬਾਹਰ ਨਿਕਲਣਾ ਵੇ। ਠੀਕ ਹੈ, ਐਕਸਰ ਉਰਬਾਨੇ ਜਿਹੜੇ ਛੋਟੇ ਆਮ ਰੋਡ ਨੇ ਇਹ ਘੱਟ ਸਟਾਰਟਾ ਹੋ ਗਿਆ ਉਹ ਵੱਡਾ ਹੋ ਗਿਆ, ਜਿਹੜੇ ਦੂਸਰਾ ਵੇ ਛੋਟੇ ਰੋਡ ਨੇ ਮਸਲਨ ਕਿ ਤੰਜਨ ਸਿਆਲ ਹੋ ਗਿਆ ਜਿਹਦੇ ਉੱਤੇ 90 ਦੀ ਸਪੀਡ 'ਤੇ ਤੁਸੀਂ ਜਾ ਸਕਦੇ ਹੋ, ਜਿਵੇਂ ਤੰਜਨ ਸਿਆਲ ਵਗੈਰਾ ਉਹਦੀ ਗੱਲ ਪਿਆ ਕਰਦਾ ਕਿ ਤੰਜਨ ਸਿਆਲ ਤੋਂ ਤੁਸੀਂ ਨਿਕਲਣ ਵਾਸਤੇ ਸਪੀਡ ਘੱਟ ਕਰਨੀ ਹੈ ਅਤੇ ਸਹੀ ਆਰਾਮ ਸਕੂਨ ਨਾਲ ਜਿਹੜਾ ਨਾ ਬਾਹਰ ਨਿਕਲਣਾ ਸਹੀ ਤਰੀਕੇ ਨਾਲ ਤੁਸੀਂ ਰੋਡ ਨੂੰ ਛੱਡਣਾ ਵੇ। ਠੀਕ ਹੈ, ਉਸ਼ੀਰੇ ਕੁਰੇਤਾ ਮਹਿੰਤੋ ਦਾ ਉਹਨਾਂ ਉਸਤਰਾ ਦਾ ਐਕਸਟਰਾ ਉਰਬਾਨਾ। ਠੀਕ ਹੈ, ਸਹੀ ਤਰ੍ਹਾਂ ਤੁਸੀਂ ਐਕਸਟਰਾ ਉਰਬਾਨਾ ਰੋਡ 'ਚੋਂ ਬਾਹਰ ਨਿਕਲਣਾ ਵੇ। ਸਹੀ ਹੈ, ਉਸ ਤੋਂ ਬਾਅਦ ਥੱਲੇ ਆ ਜਾਂਦੇ ਹਾਂ, ਥੱਲੇ ਵਾਲਾ ਜਿਹੜਾ ਸਵਾਲ ਹੈ ਉਹ ਕਹਿੰਦਾ ਵੇ ਲਾ ਕੋਰਸੀਆ ਦੀ ਚੱਲ ਰਸਿਓਨ ਸਿਰ ਵੇ ਪਿਰ ਉਸ਼ੀਰ ਦਿਲ ਕਰੀ ਜਾਤਾ ਦਿਲ ਔਤੋਸਤਰਾ ਦਾ ਇਹ ਦੀ ਇੰਤਰਾਰ ਨਲ ਏਰੀਆ ਦੀ ਸਰਵਿਸਿਓ। ਇਹ ਵੀ ਉਹ ਗੱਲ ਪਿਆ ਕਰਦਾ ਵੇ, ਕਹਿੰਦਾ ਵੀ ਲਾ ਕੋਰਸੀਆ ਦੀ ਚੱਲ ਰਸਿਓਨ ਜਿਹੜੀ ਲੈਨ ਹੈ ਉਹਦੇ 'ਤੇ ਸਪੀਡ ਘੱਟ ਰੱਖਣੀ ਆ ਸਿਰ ਵੇ ਪਰ ਉਸ਼ੀਰ ਜਿਸ ਟਾਈਮ ਤੁਸੀਂ ਨਿਕਲਣਾ ਵੇ ਜਿਸ ਤਰ੍ਹਾਂ ਤੁਹਾਨੂੰ ਨਿਕਲਣਾ ਤੁਹਾਡਾ ਉਸ਼ੀਤਾ ਵਗੈਰਾ ਆ ਗਿਆ ਤੁਸੀਂ ਨਿਕਲਣਾ ਵੇ ਚਾਹੇ ਨਿਕਲਣਾ ਵੇ ਕਰੀ ਜਾਤਾ ਰੋਡ ਤੋਂ ਔਤੋਸਤਰਾਦਾ ਇਹ ਦੀ ਇੰਤਰਾਰ ਉਨ ਏਰੀਆ ਦੀ ਸਰਵਿਸਿਓ। ਠੀਕ, ਕਹਿੰਦਾ ਤੁਸੀਂ ਆਟੋ ਸਟਾਰਟਰ 'ਚੋਂ ਨਿਕਲ ਕੇ ਕਿਸੇ ਏਰੀਆ ਸਰਵਿਸਿਓ 'ਤੇ ਜਾਣਾ ਵੇ, ਮਤਲਬ ਕਿ ਇਹ ਉਹਦੇ ਵੱਲ ਜਾਣਾ, ਜਿਵੇਂ ਮੰਨ ਲਓ ਕਿਸੇ ਵੀ ਛੋਟੇ ਆਟੋ ਸਟਾਰਟੇ 'ਚ ਬਾਹਰ ਨਿਕਲਣ ਲੱਗੇ ਹੋ ਕਿਸੇ ਜਗ੍ਹਾ 'ਤੇ ਵੀ ਤੁਸੀਂ ਆਟੋ ਗ੍ਰਿਲ 'ਤੇ ਜਾਂ ਉਂਝ ਕਿਤੇ ਬਾਹਰ ਨਿਕਲਣ ਲੱਗੇ ਹੋ ਉਹਦੇ 'ਤੇ ਕਹਿੰਦਾ ਵੀ ਤੁਸੀਂ ਜਿਹੜਾ ਨਾ ਆਪਣੀ ਸਪੀਡ ਘਟਾ ਕੇ ਅਤੇ ਉਹ ਰੋਡ ਦੇ ਬਾਹਰ ਨਿਕਲਣਾ ਕਰੀ, ਜੇ ਰੋਡ ਦੇ ਉੱਤੇ ਤੁਸੀਂ ਆਪਣੀ ਸਪੀਡ ਘਟਾਉਣੀ ਹੈ ਘਟਾ ਕੇ ਅਤੇ ਫਿਰ ਤੁਸੀਂ ਆਟੋ ਸਟਰਾਦੇ ਤੋਂ ਬਾਹਰ ਨਿਕਲਣਾ ਹੈ। ਠੀਕ ਹੈ, ਇੰਤਰਾਰ ਨਲਾ ਸਰਵਿਸੀਆ ਦੀ ਨਲਾ ਏਰੀਆ ਦੀ ਸਰਵਿਸਿਓ, ਤੁਸੀਂ ਜਿਹੜਾ ਨਾ ਏਰੀਆ ਦੀ ਸਰਵਿਸਿਓ ਜਿਹੜਾ ਵੇ ਉਹਦੇ ਵਿੱਚ ਦਾਖਲ ਹੋਣਾ ਵੇ ਘਟਾ ਕੇ ਸਪੀਡ ਆਟੋ ਸਟਾਰਟੇ ਤੋਂ ਨਿਕਲਣ ਲੱਗਿਆ। ਸਹੀ ਹੋ ਗਿਆ, ਅਤੇ ਚੱਲਦੇ ਹਾਂ ਅਗਲੇ ਪੇਜ 'ਤੇ, ਛੇਵਾਂ ਪੇਜ ਵੀ ਮੁਕੰਮਲ ਹੋ ਗਿਆ। ਹਾਂਜੀ, ਅਸੀਂ ਆ ਗਏ ਸੱਤਵੇਂ ਪੇਜ 'ਤੇ, ਸੱਤਵਾਂ ਪੇਜ ਜਿਹੜਾ ਉਹ
ਪਹਿਲਾ ਸਵਾਲ ਹੈ ਕਹਿੰਦਾ ਪਿਆ ਲਾ ਬੰਕੀਨਾ ਨੋਨ ਕੰਸੈਂਟ ਦੀ ਨੋਰਮਾ ਇਨ ਟ੍ਰਾਂਸਿਟੋ ਆਈ ਵੀਕਲ। ਅੱਛਾ ਹੁਣ ਉਹ ਗੱਲ ਕਰਦਾ ਹੈ ਪਿਆ ਜਿਹੜੇ ਰੋਡ ਦੇ ਸਾਈਡਾਂ ਤੇ ਐਂਡ ਬਣੇ ਆਵੇ, ਮਤਲਬ ਕਿ ਜਿਨ੍ਹਾਂ ਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਬੰਨੇ, ਠੀਕ ਹੈ, ਰੋਡ ਦੇ ਲਾਸਟ ਕਿਨਾਰੇ ਜਿੱਥੇ ਰੋਡ ਖਤਮ ਹੁੰਦਾ ਹੈ, ਰੋਡ ਦੀ ਚੌੜਾਈ ਖਤਮ ਹੁੰਦੀ ਹੈ ਉੱਥੇ, ਠੀਕ ਹੈ। ਕਹਿੰਦਾ ਪਿਆ ਬੰਕੀ ਨੇ ਨੋਨ ਕੰਸੈਂਟ ਨੋਰਮਾ ਦੀ ਟ੍ਰਾਂਸਿਟ ਆਈ ਵੀਕਲ, ਠੀਕ, ਕਹਿੰਦਾ ਕਿ ਬੰਕੀ ਨੇ ਜਿਹੜੇ ਨੇ ਉਹਨਾਂ ਵਿੱਚ ਗੱਡੀ ਦਾਖਲ ਨਹੀਂ ਹੋ ਸਕਦੀ, ਠੀਕ ਹੈ। ਉਸ ਤੋਂ ਬਾਅਦ ਥੱਲੇ ਵਾਲਾ ਜਿਹੜਾ ਵੇ ਕਹਿੰਦਾ ਲਾ ਬੰਕੀ ਨੇ ਪਰਤ ਦਿਲ ਅਸਤਰਾਧਾ ਪੋਸਤੋ ਦਲ ਫੋਰੀ ਦਲ ਕਰੀ ਜਾਤਾ, ਠੀਕ ਹੈ। ਕਹਿੰਦਾ ਬੰਕੀਨਾ ਜਿਹੜਾ ਵੇ ਉਹ ਪਰਤ ਦਲ ਅਸਤਰਾਧਾ ਰੋਡ ਦੀ ਸਾਈਡ 'ਤੇ ਹੁੰਦਾ ਵੇ, ਪੋਸਤੋ ਦੀ ਫੋਰੀ ਦਲ ਕਰੀ ਜਾਤਾ ਰੋਡ ਦੇ ਬਾਹਰ ਵਾਲੀ ਸਾਈਡ 'ਤੇ ਹੁੰਦਾ। ਮੰਨ ਲਓ ਕਿ ਇੱਕ ਸਾਈਡ 'ਤੇ ਜ਼ਿਮੀ ਹੈ, ਦੂਜੀ ਸਾਈਡ 'ਤੇ ਵੀ ਜ਼ਿਮੀ ਹੈ, ਅਤੇ ਉਹਨਾਂ ਦੇ ਦਰਮਿਆਨ ਹੈ ਰੋਡ, ਠੀਕ ਹੈ, ਉਹਨਾਂ ਦੇ ਦਰਮਿਆਨ ਵਿੱਚ ਰੋਡ ਹੈ, ਅਤੇ ਉਹ ਜ਼ਿਮੀ ਦੇ ਜਿਹੜੇ ਆਖਰੀ ਦੰਦੇ ਹੁੰਦੇ ਜਿਹੜੇ ਲੱਗੇ ਹੁੰਦੇ ਰੋਡ ਨੂੰ ਜਿੱਥੇ ਰੋਡ ਖਤਮ ਹੋ ਰਿਹਾ ਵੇ, ਠੀਕ ਹੈ, ਅਤੇ ਉਹਨਾਂ ਨੂੰ ਕਹਿੰਦੇ ਨੇ ਬੰਕੀਨੇ, ਠੀਕ ਹੈ। ਇਹ ਪਾ ਕਹਿੰਦਾ ਵੇ ਬੰਕੀਨਾ ਪਰਤ ਦਲ ਅਸਤਰਾਧਾ ਬੰਕੀਨੇ ਜਿਹੜੇ ਨੇ ਉਹ ਹੋ ਸਕਦੇ ਨੇ ਪੋਸਤੋ ਦੇ ਫੋਰੀ ਦਲ ਕਰੀ ਜਾਤਾ ਰੋਡ ਦੇ ਬਾਹਰ ਵਾਲੀ ਸਾਈਡ 'ਤੇ, ਠੀਕ ਹੈ ਵੇਰੋ। ਉਸ ਤੋਂ ਬਾਅਦ ਅੱਗੇ ਆ ਜਾਈਏ ਥੱਲੇ ਵਾਲਾ ਜਿਹੜਾ ਵੇ ਉਹ ਕਹਿੰਦਾ ਵੇ ਲਾ ਬੰਕੀਨਾ, ਲਾ ਬੰਕੀਨਾ ਏ ਪਾਰਤੇ ਦਲ ਅਸਤਰਾਧਾ ਰੋਡ ਦੀ ਸਾਈਡ 'ਤੇ ਹੁੰਦੇ ਨੇ ਸਿਤਵਾਤਾ ਬਣੇ ਉਲਤਰੇ ਅਲੀਨੀਆ ਬਿਆਂਕਾ ਕੋਨਤੀਨੂਆ ਦੀ ਮਰਜੀਨ ਦਲ ਕਰੀ ਜਾਤਾ, ਠੀਕ ਹੈ। ਕਹਿੰਦਾ ਵੀ ਬੰਕੀਨੇ ਜਿਹੜੇ ਨੇ ਉਹ ਰੋਡ ਦੀ ਸਾਈਡ 'ਤੇ ਬਣੇ ਹੋ ਸਕਣੇ, ਉਲਤਰੇ ਅਲੀਨੀਆ ਬਿਆਂਕਾ ਕੋਨਤੀਨੂਆ ਦਲ ਮਰਜੀਨ ਦਲ ਕਰੀ ਜਾਤਾ, ਅਤੇ ਰੋਡ ਦੀ ਜਿਹੜਾ ਨਾ ਬੰਕੀਨੇ ਦੇ ਨਾਲ ਇੱਕ ਚਿੱਟੀ ਲਾਈਨ ਹੋ ਸਕਦੀ ਹੈ ਲੀਨੀਆ ਬਿਆਂਕਾ, ਠੀਕ ਹੈ, ਲੀਨੀਆ ਬਿਆਂਕਾ ਕੋਨਤੀਨੂਆ, ਮਤਲਬ ਕਿ ਇੱਕ ਬੰਕੀਨੇ ਦੇ ਨਾਲ ਇੱਕ ਚਿੱਟੀ ਲਾਈਨ ਵੀ ਬਣੀ ਹੋ ਸਕਦੀ ਹੈ ਕਿ ਇੱਥੇ ਰੋਡ ਖਤਮ ਹੋ ਰਿਹਾ ਵੇ, ਇਹ ਚਿੱਟੀ ਲਾਈਨ ਦੇ ਅੰਦਰ ਵਾਲੀ ਸਾਈਡ 'ਤੇ ਰੋਡ ਹੈ, ਬਾਹਰ ਵਾਲੀ ਸਾਈਡ 'ਤੇ ਖਤਮ ਹੈ, ਠੀਕ ਹੈ, ਐਂਡ ਹੈ। ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਜਿਹੜਾ ਨਾ ਇੱਕ ਵਾਈਟ ਲਾਈਨ ਬਣੀ ਹੁੰਦੀ ਹੈ ਦੋਵਾਂ ਸਾਈਡਾਂ 'ਤੇ ਰੋਡ ਦੇ, ਅਤੇ ਉਹਦੀ ਪਿਆ ਗੱਲ ਕਰਦਾ, ਉਹ ਜਿਹੜੀ ਉਹ ਸਾਈਡਾਂ 'ਤੇ ਬਣੀ ਹੁੰਦੀ ਹੈ ਉਹਦੀ ਪਿਆ ਗੱਲ ਕਰਦਾ ਕਿ ਬੰਕੀਨੇ ਦੇ ਐਂਡ 'ਤੇ ਲਾਈਨ ਬਣੀ ਹੋ ਸਕਦੀ ਹੈ ਚਿੱਟੇ ਰੰਗ ਦੀ, ਜਿਹੜੀ ਇੱਕ ਲਗਾਤਾਰ ਬਗੈਰ ਕੱਟ ਤੋਂ ਬਣੀ ਹੁੰਦੀ ਹੈ, ਬਿਲਕੁਲ ਸਿੱਧੀ ਕ੍ਰਾਸ ਉਹਦੇ 'ਚ ਨਹੀਂ ਹੁੰਦਾ ਕੋਈ ਕਿਸੇ ਕਿਸਮ ਦਾ ਵੀ, ਠੀਕ ਹੈ। ਅਤੇ ਅੱਜ ਵਾਸਤੇ ਇੰਨਾ ਹੀ, ਇਨਸ਼ਾਅੱਲਾ ਮਿਲਦੇ ਹਾਂ ਨੈਕਸਟ ਵੀਡੀਓ 'ਚ, ਅਗਲੇ ਪੇਜ 8ਵੇਂ 9ਵੇਂ 'ਚ, ਠੀਕ ਹੈ। ਅਤੇ ਤੁਸੀਂ ਕਮੈਂਟ ਵਿੱਚ ਦੱਸਿਆ ਕਰੋ ਮੈਨੂੰ ਤਾਂ ਕਿ ਤੁਹਾਨੂੰ ਸਮਝ ਆਈਏ ਨਹੀਂ ਆਈ, ਕਿੰਝ ਦੀ ਆਈਏ ਕਿੰਝ ਦੀ ਨਹੀਂ ਆਈ ਸਮਝ, ਤਾਂ ਕਿ ਮੈਨੂੰ ਪਤਾ ਲੱਗੇ ਮੈਂ ਜਿਹੜੀ ਤੁਹਾਡੇ ਵਾਸਤੇ ਮਿਹਨਤ ਕਰ ਰਿਹਾ ਵਾਂ ਕਿਆ ਤੁਹਾਨੂੰ ਕੋਈ ਸਮਝ ਆ ਰਹੀ ਹੈ ਜਾਂ ਨਹੀਂ ਆ ਰਹੀ, ਠੀਕ ਹੈ। ਅਤੇ ਦੁਆਵਾਂ 'ਚ ਯਾਦ ਰੱਖਿਓ ਮੈਂ ਤੁਹਾਡਾ ਦੋਸਤ ਅੰਸਾਰੀ ਸਾਹਿਬ, ਠੀਕ ਹੈ, ਮਿਲਦੇ ਹਾਂ ਨੈਕਸਟ ਵੀਡੀਓ 'ਚ, ਅੱਲਾ ਹਾਫਿਜ਼।